सारे लोक तारा परिवार के मैंबरों सत श्री अकाल आदाब नमस्कार। लोक तारा परिवार जिस दे सदका असी आपस च एक दूजे नाल जुड़े हाँ, ये रिश्ते साढ़े बने हैं, यदि महक दूर दूर यदि खुशबोई देसा विदेशों के विच फैली हुई है, जिसका एक उदाहरण मैं खुद हाँ। जो मैं पाकिस्तान गई तो उत्थे मैं गई तो एक शायरा एक राइटर के तौर पर सी, पर जो 200 किलोमीटर का सफ़र तय करके ज़ियाउल ज़हीर पुत्र मैनू लाहौर पाक हैरीटेज होटल मिलन आया तो उदों मेरी पहचान लोक तारा दे ग्रुप दे एक मैंबर वजों हुई। इहदे तों वड्डी खुशकिस्मती या इनाम मेरे लिए होर कोई नहीं सी। उत्थे दो लोक तारा दे मैंबर ज़ियाउल ज़हीर और मैं जुड़ बैठे। उन्होंने मेरी एक वीडियो बनाई जिहड़ी तुसी सब ने वेखी होनी है, दोवां पंजाबां दी लहिंदे चढ़दे पंजाब दे दी सांझ दी गल हुई, प्यार मुहब्बत दी गल हुई, अमन दे पैगाम दी गल हुई। उत्थे इह गल वी विचारी गई कि किन्ना चंगा होवे जे दोहें पंजाबां दे आप मैंबर लोक धारा परिवार दे मैंबर एक मिलने, जिवें कि अक्सर ये मेले लगाउंदे मिलने करदे हैं लाहौर इस्लामाबाद होए इधरों उधर जान, या इधरले पंजाब दे विच एक मिलनी रखी जाए जिस विच उत्थों दे पंजाब दे साडे लोक धारा मैंबर भी आ सकन, किन्नी खुशी दी गल होएगी। ये मेरे लिए एक माण दी गल सी, गुजारिश भी कीती ते कहा भी एक अपील भी कीती जे इह जा मुमकिन हो जाए तो इस तों वध साडे लिए खुशी दी कोई गल नहीं होएगी, क्योंकि साडियां जड़ां उधर ने ते इधर ने, पंजाब सांझा सी जिवें कि दो भरा आपस च घर दा दी वंड कर लैन, पर साडी रहतल साडी बोली साडा सभ्याचार साडियां सिठनियां अलाउणियां साडी रहनी बहनी रस्मों रिवाज इक्को जिहे ने। उस दा सबूत मैनूं उत्थे मिलिया जदों ज़ियाउल ज़हीर होनी भज्जी आए हाथ च उन्हां दे लिफाफा जिस ते उन्हां दे मेरा नां लिखिया होया विच इक सूट। इस जैस्टर दा इस दा कोई मुल नहीं, बंदा अपने घर जिन्ना मर्जी वड्डा होवे छोटा हो, पर एक प्यार तोहफा जदों तुहानूं मिलदा है एक इहो जिहे प्यार दियां सांझ है साडियां जिवें जड़ां दी सांझ है। जिहड़े उधरों बजुर्ग इधर आए उन्हां नूं सुन के देखो हुबकी रोंदे हैं, उन्हां च बहुत अफौत हो गए। मेरे वाली पीढ़ी बैठी आ हले जिन्होंने बजुर्गों तो भी सुने अपने पिंडे ते संताप हंडाया, जा इधरों जड़े उधर गए ने। मैं उत्थे गुरुद्वारा साहब जदों ननकाना साहब भी गई, डेरा बाबा नानक भी गई डेरा साहब, तो उत्थे लोग आवाज़ा देंदे हैं, हुशियारपुर तो आया कोई, जलंधर तो आया कोई, पटियाले तो आया कोई, उन्हां नूं हाले तक तांग है कि शायद कोई आवे साडी जान पहचान दा कोई मिले। इस तरह जदों इधरों उधर कोई जांदा है अपने पिंड नूं अपने जिस चक चो आए सी जिस खित्ते चो आए सी उत्थों दी मिट्टी चुम्मन लई उस पिंड दी दे विच जान लई उत्थों दे लोकां नूं मिलन लई तांगदा है, सिक है एक बेचैन करदी है रूह नूं। जे इहो जिहा मुमकिन हो जाए इस तों वड्डी तां कोई गल नहीं है। ये रिश्ते हैं जो सानूं लोक धारा परिवार च आपस च मिले हैं। मैं दो तीन मेलियां दे विच शामिल हुई हाँ, एक च नहीं हो सकी। फेसबुक ते पहलां दोस्तां नाल जुड़ी हुई सी, पर जदों मेलियां च मैं गई मैनूं नहीं पता कौन कौन कितों कितों भज के आ के, कोई गलवकड़ी पाउंदा है, कोई बेबे कोई अम्मी कोई बाजी कोई भैन जी, कह रहे इसका की मुल है। मैं हुणे पोस्ट पढ़ रही सी जिस तौला वीर जी ने पाया कि अज दोहां पंजाबां दी सांझी बेबे तुहाडे रूबरू होणगे। कमेंट्स पढ़ के मैनू तुसी यकीन मनियो मेरी अखां भर गईआं। ये प्यार नहीं तो होर की है, ये रिश्ते नहीं, यही रिश्ते हैं जिहड़े नाल निभदे हैं। ये दोस्ती दे रिश्ते हैं, जिसनों इन्ने रिश्ते या दोस्त मिलन उस तों वध खुश नसीब जिंदगी च कोई नहीं। खून दे रिश्ते तो असीं निभाउणे हैं, मजबूरी च निभाइए खुश होकर निभाइए जिवें मर्जी, पर ये रिश्ते एक गॉड गिफ्ट है जिहड़े सानूं मिले हैं। मैं थोड़ा लाहौर की गल सुना, मैं माल रोड से
ਤੁਰੀ ਜਾਓ, ਮੇਰੇ ਹੱਥ ਪਾਣੀ ਦੀ ਬੋਤਲ, ਪਤਾ ਨਹੀਂ ਉਹ ਕਿਵੇਂ ਪਹਿਚਾਣ ਲੈਂਦੇ ਕਿ ਉੱਧਰੋਂ ਆਇਆ ਬੰਦਾ। ਮੈਨੂੰ ਇੱਕ ਦਿੱਲੀ ਵਰਗਾ ਰਸ਼, ਉੱਥੇ 6 ਲੇਨਸ ਆ ਅਤੇ ਇੱਕ ਕਾਰ ਹੌਲੀ ਜਿਹੀ ਕੋਲ ਰੁਕੀ ਅਤੇ ਆਵਾਜ਼ ਆਈ, ਸਤਿ ਸ਼੍ਰੀ ਅਕਾਲ ਬਾਜੀ। ਮੈਂ ਚੌਂਕ ਉੱਪਰ ਦੇਖਿਆ ਅਤੇ ਮੈਂ ਸਤਿ ਸ਼੍ਰੀ ਅਕਾਲ ਕੀਤੀ, ਵੱਲੋਂ ਲਾਹੌਰ ਕਿੱਦਾਂ ਲੱਗਿਆ। ਬੜੀ ਖੁਸ਼ੀ ਹੋਈ ਦੇਖ ਕੇ, ਦੋ ਬੰਦੇ ਚਲਾ ਰਹੇ, ਪਿੱਛੇ ਦੋ ਔਰਤਾਂ ਬੈਠੀਆਂ, ਦੋ ਬੱਚੇ, 3 ਉਹਨਾਂ ਦੇ ਨਾਲ। ਮੈਂ ਕਿਹਾ ਜੀ ਬਹੁਤ ਖੂਬਸੂਰਤ, ਲਾਹੌਰ ਵੀ ਪਸੰਦ ਆਇਆ ਅਤੇ ਲਾਹੌਰੀਏ ਵੀ ਪਸੰਦ ਆਏ। ਇਹਨੇ ਗੱਡੀ ਚਲੀ ਗਈ, ਪਰ ਉਹ ਇੱਕ ਵਾਕ ਅੰਦਰ ਤੱਕ ਲੈ ਜਾਂਦਾ ਬੰਦੇ ਦੀ, ਤੁਹਾਨੂੰ ਅਗੰਮੀ ਖੁਸ਼ੀ ਦਿੰਦਾ। ਮੈਂ ਗੱਲ ਕਰ ਸੀ ਵੀ ਮੈਂ ਤੁਰੀ ਜਾਵਾਂ ਮਾਲ ਰੋਡ, ਅਤੇ ਮੇਰੇ ਹੱਥ 'ਚ ਪਾਣੀ ਦੀ ਬੋਤਲ, ਉਹ ਬੋਤਲ ਖਾਲੀ ਹੋ ਗਈ। ਇਹਨੇ ਪਤਾ ਨਹੀਂ ਕਿੱਥੋਂ ਇੱਕ ਬੰਦਾ ਪਿੱਛੇ, ਬਾਜੀ ਬਾਜੀ, ਮੈਂ ਪਿੱਛੇ ਮੁੜ ਕੇ ਦੇਖਿਆ ਉਹਦੇ ਹੱਥ 'ਚ ਇੰਨੀ ਵੱਡੀ ਠੰਡੇ ਦੀ ਬੋਤਲ, ਬਾਜੀ ਆ ਲਓ ਤੁਹਾਡੀ ਬੋਤਲ ਖਾਲੀ ਹੋ ਗਈ, ਤੁਸੀਂ ਸਾਡੇ ਮਹਿਮਾਨ ਹੋ, ਉੱਥੇ ਤੁਸੀਂ। ਉਹ ਬੰਦਾ ਇੱਕ ਮਿੰਟ 'ਚ ਭੱਜ ਕੇ ਆਪਣੀ ਦੁਕਾਨ 'ਤੇ ਜਾ ਕੇ ਪੈ ਗਿਆ, ਇੰਨਾ ਰਸ਼ ਸੀ ਮੈਂ ਸ਼ੁਕਰੀਆ ਵੀ ਨਹੀਂ ਕਰ ਸਕੀ। ਇਹ ਪਿਆਰ ਹੈ, ਇਹ ਤਾਂਗ ਹੈ। ਅਸੀਂ ਚਮਨ ਆਈਸਕ੍ਰੀਮ ਬੈਠੇ ਮਾਲ ਰੋਡ 'ਤੇ, ਬੜੀ ਮਸ਼ਹੂਰ ਆਈਸਕ੍ਰੀਮ ਹੈ, ਕਹਿੰਦੇ ਜਿਹੜਾ ਉੱਥੇ ਨਹੀਂ ਗਿਆ ਉਹਨੇ ਮਾਲ ਰੋਡ ਦਾ ਕੀ ਵੇਖਿਆ। ਅਸੀਂ 5 ਜਣੇ ਸੀ, ਆਈਸਕ੍ਰੀਮ ਖਾ ਕੇ ਅਸੀਂ ਬਿੱਲ ਦੇਣ ਲੱਗੇ, ਕਹਿੰਦੇ ਜੀ ਤੁਹਾਡੀ ਬਿੱਲ ਦੀ ਪੇਮੈਂਟ ਹੋ ਗਈ, ਤੁਹਾਡੇ ਪਿੱਛੇ ਬੈਠੇ ਮੇਜ਼ ਵਾਲਿਆਂ ਨੇ ਕਰਤੀ। ਅਸੀਂ ਉਹਨਾਂ ਨੂੰ ਨਹੀਂ ਸੀ ਜਾਣਦੇ, ਉਹਨਾਂ ਕੋਲ ਗਏ, ਉਹਨਾਂ ਦਾ ਸ਼ੁਕਰੀਆ ਅਦਾ ਕੀਤਾ, ਉਹਨਾਂ ਨਾਲ ਗੱਲਾਂ ਕੀਤੀਆਂ। ਉਹ ਵੀ ਇਸਲਾਮਾਬਾਦ ਤੋਂ ਆਏ ਹੋਏ ਸੀ, ਤੁਸੀਂ ਸਾਡੇ ਮਹਿਮਾਨ ਹੋ ਜੀ, ਮਸਾਂ ਸ਼ੁਕਰ ਹੈ ਤੁਸੀਂ ਆਏ ਹੋ। ਇਹ ਗੱਲਾਂ ਤੁਹਾਨੂੰ ਟੁੰਬਣੀਆਂ ਨੇ, ਇਹ ਸਾਡੇ ਖੂਨ 'ਚ ਹੈ, ਉਹਨਾਂ ਦੇ ਵੀ ਖੂਨ 'ਚ ਹੈ। ਪੰਜਾਬੀ ਹਾਂ, ਵੱਖਰੇ ਹੋਏ ਹਾਂ, ਸਾਡੇ ਹੱਦਾਂ ਸਰਹੱਦਾਂ ਦੇ ਵੱਖਰੇ ਵੀ ਹੋ ਸਕਦੇ ਹਾਂ। ਮੈਂ ਲਾਹੌਰ ਕਿਲ੍ਹਾ ਦੇਖਣ ਗਈ, ਲਾਹੌਰ ਕਿਲ੍ਹੇ ਦੇ ਵਿੱਚ 35-40 ਹਜ਼ਾਰ ਬੰਦੇ ਉੱਥੋਂ ਦੇ ਬਸ਼ਿੰਦੇ ਡੇਲੀ ਉਹਨੂੰ ਦੇਖਣ ਆਉਂਦੇ ਨੇ। ਮੇਰੇ ਫਾਦਰ ਸਾਹਿਬ ਉੱਧਰ ਲਾਹੌਰ ਰਹਿ ਗਏ ਸੀ ਜਾਂ ਚਲੇ ਗਏ, ਮੇਰੇ ਮਦਰ ਇੱਧਰ ਆ ਗਏ। ਮੈਨੂੰ ਇੰਨਾ ਪਤਾ ਸੀ ਵੀ ਇਹਨਾਂ ਮੇਰੇ 6 ਭੈਣ ਭਰਾ ਮੇਰੇ ਤੋਂ ਛੋਟੇ ਹੋਰ ਹੈਗੇ, ਨਹੀਂ ਮਿਲਣੀ ਹੋਈ, ਨਹੀਂ ਫਾਦਰ ਨੂੰ ਮਿਲ ਸਕੀ। ਮੈਂ ਉਸ ਭੀੜ ਵਿੱਚੋਂ ਨਕਸ਼ ਤਲਾਸ਼ ਕਰ ਰਹੀ ਸੀ ਕਿ ਸ਼ਾਇਦ ਇਹਦੇ 'ਚ ਕੋਈ ਮੇਰਾ ਭਤੀਜਾ ਹੋ ਸਕਦਾ ਹੈ, ਭਤੀਜੀ ਹੋ ਸਕਦੀ ਹੈ, ਕੋਈ ਪੋਤਾ ਪੋਤੀ ਹੋ ਸਕਦੇ ਹੈ, ਕੋਈ ਭੈਣ ਹੋ ਸਕਦੀ ਹੈ। ਇਹ ਸਿੱਕ ਹੈ ਜਿਹੜੀ ਇੱਧਰ ਬੈਠਿਆਂ 'ਚ ਵੀ ਹੈ, ਉੱਧਰ ਵਾਲਿਆਂ 'ਚ ਵੀ ਹੈ, ਸ਼ਾਇਦ ਕੋਈ ਰਹਿ ਗਿਆ ਦੇ ਵਿੱਚੋਂ ਅਗਲੀ ਪੀੜ੍ਹੀ ਸਾਨੂੰ ਮਿਲ ਜਾਵੇ। ਜਦੋਂ ਨਨਕਾਣਾ ਸਾਹਿਬ ਅਸੀਂ ਗਏ, ਉੱਥੇ ਪਹਿਲਾਂ ਕਿਉਂਕਿ ਆਪਣਾ ਜਥੇ ਦੇ ਵਿੱਚ ਤਾਂ ਹਜ਼ਾਰਾਂ ਦੀ ਭੀੜ ਜਾਂਦੀ ਹੈ, ਦੇ ਉਂਝ ਆਮ ਦਿਨਾਂ ਦੇ ਵਿੱਚ 25-30 ਬੰਦੇ ਹੀ ਉੱਥੇ ਮੱਥਾ ਟੇਕਦੇ ਨੇ ਜਾਂ ਸਟੂਡੈਂਟਸ ਦੇਖਣ ਵਾਲੇ ਆਉਂਦੇ ਨੇ। ਇੱਥੋਂ ਜਦ ਸਾਡਾ ਵਫ਼ਦ ਲਾਹੌਰ ਤੋਂ ਤੁਰਨ ਲੱਗਿਆ ਤਾਂ ਉਹਨਾਂ ਨੇ ਫੋਨ ਕਰਤਾ ਕਿ 35 ਬੰਦੇ ਹੋਰ ਆ ਰਹੇ ਨੇ, ਤੁਸੀਂ ਲੰਗਰ ਦਾ ਇੰਤਜ਼ਾਮ ਕਰ ਲਿਓ, ਕਿਉਂਕਿ ਉੱਥੇ 35-40 ਬੰਦਿਆਂ ਦਾ ਹੀ ਡੇਲੀ ਬਣਦਾ ਹੈ। ਅਸੀਂ ਐਂਟਰ ਹੋਏ ਆਪਣਾ ਵਿਹੜੇ 'ਚ, ਹਲੇ ਬੜੇ ਹਾਂ, ਉਹਨਾਂ ਦੀ ਇੰਤਜ਼ਾਮੀਆ ਕਮੇਟੀ ਨੇ ਸਾਨੂੰ ਬੂਕੇ ਦਿੱਤੇ, ਫੁੱਲ ਬਰਸਾ ਰਹੇ ਨੇ। ਇੱਕ ਕੁਦਰਤੀ ਮਿਹਰ ਹੈ, ਇੱਕ ਸਾਡੀ ਪਹਿਚਾਣ ਹੈ, ਅਸੀਂ ਉਸ ਗੁਰੂ ਘਰ ਮੱਥਾ ਟੇਕਣ ਗਏ ਹਾਂ, ਅਸੀਂ ਫੁੱਲ ਉਹਨਾਂ ਨੂੰ ਚੜ੍ਹਾਉਣ ਅਰਪਣ ਕਰਨ ਗਏ ਹਾਂ, ਉੱਥੇ ਆਪਣਾ ਸਿਜਦਾ ਕਰਨ ਗਏ ਹਾਂ, ਪਰ ਉਹ ਸਾਡੇ 'ਤੇ ਵਰਖਾ ਹੋ ਰਹੀ ਹੈ। ਉੱਥੇ ਅਸੀਂ ਇੱਕਦਮ, ਮਤਲਬ ਲਫ਼ਜ਼ ਕੋਈ ਨਹੀਂ ਸੀ ਸਾਡੇ ਕੋਲ ਕਹਿਣ ਨੂੰ, ਇੰਨੇ ਜਜ਼ਬਾਤੀ ਹੋ ਗਏ ਸੀ। ਬਾਕੀ ਜਿਹੜੇ ਉੱਥੇ ਮੈਂ ਦੇਖਿਆ, ਸਿੱਖ ਭਰਾ ਜਿਵੇਂ ਅੱਜ ਕੱਲ੍ਹ ਰੋਜ਼ੇ ਚੱਲ ਰਹੇ ਹੈ, ਇਫਤਾਰੀ ਕਰਾ ਰਹੇ ਹੈ ਮੁਸਲਿਮ ਭਰਾਵਾਂ ਨੂੰ, ਵਖਰੇਵਾਂ ਕਿੱਥੇ ਹੈ, ਕਿਤੇ ਵੀ ਨਹੀਂ। ਰਿਸ਼ਤਿਆਂ ਦੀ ਮੈਂ ਗੱਲ ਕਰ ਰਹੀ ਸੀ, ਅਸੀਂ ਆਪਣੇ ਇੱਧਰ, ਮੈਂ ਆਪਣੇ ਬਚਪਨ 'ਚ ਵੀ ਰਿਸ਼ਤੇ ਦੇਖੇ, ਜੋ ਸਾਡੇ ਘਰਾਂ ਦਾ ਪੰਜਾਬੀ ਘਰਾਂ ਦਾ ਰਿਵਾਜ਼ ਹੈ, ਜੇ ਭੈਣ ਘਰ ਆਉਂਦੀ ਸੀ ਉਸ ਨੂੰ ਨਿੱਕ ਸੁੱਕ ਦੇ ਕੇ, ਸ਼ਗਨ ਦੇ ਕੇ, ਸੂਟ ਵਗੈਰਾ ਜੋ ਵੀ ਸਾਡੇ ਤੋਂ ਸਰਦਾ ਸੀ ਵਿਦਾ ਕਰਦੇ ਸੀ। ਭਰਾ ਜੇ ਲਾਰੀ ਮੋਟਰ ਚੜ੍ਹਾਉਣ ਜਾਂਦਾ ਸੀ, ਉਸ ਨੂੰ ਟਿਕਟ ਲੈ ਕੇ ਦੇ ਕੇ ਬਿਠਾ ਕੇ ਆਉਂਦਾ ਸੀ। ਭਰਾ ਫੌਤ ਹੋ ਗਿਆ, ਭਤੀਜਾ ਜੇ ਚੜ੍ਹਾਉਣ ਜਾਂਦਾ, ਜੇ ਉਹੀ ਭਤੀਜਾ ਅੱਜ ਟਿਕਟ ਲੈ ਕੇ ਭੂਆ ਨੂੰ ਵਿਦਾ ਕਰਦਾ ਤਾਂ ਭੂਆ ਦੇ ਮੂੰਹ 'ਤੇ ਅਗੰਮੀ ਖੁਸ਼ੀ ਦੇਖੋ। ਆਪਣੇ ਘਰੋਂ ਜਗੀਰਦਾਰ ਨਹੀਂ ਹੋ ਸਕਦੇ, ਸਰਦਾਰ ਨਹੀਂ ਹੋ ਸਕਦੇ, ਪਰ ਇੱਕ ਜਿਹੜੀ ਰਿਸ਼ਤਿਆਂ ਦੀ ਤੁਹਾਨੂੰ ਤਾਂ ਹੈ ਜਾਂ ਜਿੱਥੋਂ ਜੋ ਮਿਲਦਾ ਪਿਆਰ ਹੈ, ਬਾਕੀ ਨਹੀਂ, ਇਹ ਗਿਵ ਐਂਡ ਟੇਕ ਹੈ। ਅਸੀਂ ਕਹਿੰਦੇ ਰਿਸ਼ਤੇ ਟੁੱਟ ਗਏ, ਨਹੀਂ, ਰਿਸ਼ਤੇ ਨਿਭਾਉਣੇ ਹੈ ਅਸੀਂ, ਟੁੱਟਿਆ ਕੁਛ ਵੀ ਨਹੀਂ ਹੁੰਦਾ, ਅਸੀਂ ਆਪ ਬੇਮੁੱਖ ਹੋ ਜਾਂਦੇ ਹਾਂ, ਇੱਕ ਗੈਪ ਪੈ ਜਾਂਦਾ ਜਦੋਂ ਕਿ ਸਾਡਾ ਸੰਵਾਦ ਨਹੀਂ ਹੁੰਦਾ, ਅਸੀਂ ਗੱਲਬਾਤ ਨਹੀਂ ਕਰਦੇ।
बाकी कहते मैं अपने घर की गल करती हूँ, मेरी नूह राणी है बड़ी चंगी, मैं उन्होंने अज तक तू कह के नहीं बुलाया, जब मैं तुसी कहूँगी वो मैं तू किवें कह दू, मेरे 10 साल का 1 ते 4 साल का पुत है, मैं उन्होंने भी तुसी कहनी हाँ। तो ये जदों एक गेंद नूं असी कंध ते मारदे हां 10 गुणा शक्ति नाल साडे वल मुड़दी है, ये प्यार है। इस प्यार का एक मैं माड़ा जिहा नमूना होर दिंदी, 1 दिसंबर 2019 मतलब मैं बरनाले जाना सी, प्रोफेसर जोगा सिंह यादगारी प्रोग्राम से मैं जानी हाँ हर साल, मैं फेसबुक पर पाता मैं अज बरनाले कल बरनाले होवांगी, गुरसेवक सिंह धौला वीर जी उत्थे मेरे तो पहले पहुँचे हुए, मैं 10 बजे जाना सी, मैंने 11 बज गए, इन्हां ने कितें होर भी जाना सी शायद कोई प्रोग्राम सी, मैं गेट चो एंटर हुई हैं, भज के उठ के आके मिले, भैन जी मैं थोनू मिलन आया, मैं इसे करके बैठा मैं हूँ जा रहा, वो 1 या 2 मिनट 5 मिनट की मुलाकात थोड़े से अजिही छाप छड़ती है तुसी जिंदगी भर नहीं भुल सकते, उसका कोई बदल नहीं है, साडा यही मुहब्बत का अमन का भाईचारे का जोड़ा पैगाम है इधरों तो उधर का, ये बहुत जरूरी है, जेडे असी आपस भी एक दूजे वंडते हाँ देंदे हाँ। मैनू बड़े कहेंगे मैं बड़े रिश्ते मिले फेसबुक से इस परिवार चो, कोई अम्मी कहता कोई मासी कहता कोई बाजी कहता कोई बीज कहता कोई अंबो कहता, कितना वधिया लगता थानू रिश्ते, एक नाम अपने परिवार चो नहीं इन्ने मिल सकते, किड्डे कु परिवार है साढ़े हूँ, असं कि मिलते हैं उन्होंने, अजकल असी अंदर बैठे लॉकडाउन के दिन च, पर मैं दूर दरेडे मेरिया दोस्तों के मेरिया सहेलियां फोन आते हैं, असं घंटिया बदे गल्ला करते हैं, उठे तो असं कित भी नहीं, तुम साल बदे ना मिलो, साल बदे थोड़ी गलबात ना हो, पर रिश्ता यह जो हो कि तंद जुड़ी रहे जी कि कभी नहीं टुटनी चाहिए ना टुटन देनी चाहिए है, जो मैं समझती हाँ। बाकी कई बार मजबूरियां हो जाए हालात यहोजे हो जाते हैं ठीक है, पर साडा ग्रुप जो प्यार वंड रहा है इहदियां महकां दूर दूर तक जा रही हैं, आपां जुड़ बैठते हाँ मजबूरी बस, इन्हां चलदे हालात करके सानूं आ 15 मार्च का आपां नूं मेला कैंसल करना पिया या पोस्टपोन करना पिया, सारियां तैयारियां के बावजूद एक तुहानूं देख सकते हो कि असी विआह बन्निया होवे, विआह तो भी वध खुशी हुंदी है, उस तो वध ਕਿੰਨਿਆਂ ਦਾ ਸਹਿਯੋਗ ਹੁੰਦਾ ਉੱਥੇ, ਕਿੰਨੇ ਬੰਦੇ ਲੱਗੇ ਹੁੰਦੇ ਆ, ਇੱਕਦਮ ਤੁਹਾਡਾ ਕਹਿਤਾ ਜਾਏ ਜੀ ਅੱਜ ਜੰਝ ਨਹੀਂ ਆਉਣੀ ਕੱਲ੍ਹ ਨੂੰ, ਉਸ ਘਰ ਦਾ ਕੀ ਹਾਲ ਹੋਏਗਾ, ਭਾਵੇਂ ਉਹ ਕੁਛ ਨਾ ਕਹਿਣ ਪਰ ਉਹਦਾ ਇੱਕ ਵਾਰੀ ਮੱਚ ਮਰ ਜਾਂਦਾ, ਕੁਦਰਤ ਨੂੰ ਪਤਾ ਹੁੰਦਾ ਵੀ ਕੀ ਹੋਣਾ ਕੀ ਨਹੀਂ ਹੋਣਾ, ਚੰਗਾ ਹੀ ਹੋਇਆ ਵਧੀਆ ਹੋਇਆ, ਜੇ ਮੇਲਾ ਕਰ ਲੈਂਦੇ ਪਤਾ ਨਹੀਂ ਉਹਦੇ 'ਚੋਂ ਕਈ ਇਨਫੈਕਸ਼ਨ ਲੈ ਕੇ ਆਉਂਦੇ ਜਾਂ ਨਾ ਹੁੰਦੇ, ਜੇ ਵੈਸੇ ਵੀ ਬਿਮਾਰ ਹੋ ਜਾਂਦਾ ਸਾਨੂੰ ਵਹਿਮ ਰਹਿਣਾ, ਲੰਬਾ ਹੋ ਜਾਣਾ ਸੀ ਲੰਬਾ ਨਹੀਂ ਦੇਣਾ, ਆਪਸ 'ਚ ਪਿਆਰ ਕਰਨਾ। ਮੈਂ ਤਾਂ ਇਹੀ ਕਹਿ ਸਕਦੀ ਵੱਡੀਆਂ ਅਸੀਸ ਦੇ ਸਕਦੀ ਹਾਂ ਤੁਹਾਨੂੰ, ਪਿਆਰ ਦੇ ਸਿੱਖ ਦੇ ਸਕਦੀ ਹਾਂ, ਤੁਸੀਂ ਭਾਵੇਂ ਔਖੇ ਹੋ ਜਾਓ ਕਿ ਅੰਬੋ ਤਾਂ ਹਟਦੀ ਨਹੀਂ, ਬੇਬੇ ਤਾਂ ਸਾਨੂੰ ਅਸੀਂ ਕੋਈ ਨਿਆਣੇ ਹਾਂ ਵੀ ਦੱਸੋ ਸਾਨੂੰ, ਕਹਿੰਦੇ ਪਿਆਰ ਨਾਲ ਰਹੋ ਪਿਆਰ ਵੰਡੋ ਪਿਆਰ ਕਰੋ, ਇਹ ਬਹੁਤ ਨਿਆਮਤ ਹੈ ਜੇ ਤੁਹਾਡੇ ਕੋਲ ਹੈ, ਤੁਹਾਡੇ ਬੋਲਾਂ 'ਚ ਤੁਹਾਡੇ ਸਲੀਕੇ 'ਚ ਤੁਹਾਡੀ ਰਹਿਤਲ 'ਚ, ਇਸ ਤੋਂ ਵੱਡੀ ਸੁਗਾਤ ਹੋਰ ਕੋਈ ਨਹੀਂ ਜੋ ਕੁਦਰਤ ਨੇ ਸਾਨੂੰ ਦਿੱਤੀ ਹੋਈ ਹੈ। ਅਤੇ ਹੋਰ ਕੀ ਕਹਿ ਸਕਦੀ ਹਾਂ, ਤੁਸੀਂ ਸਾਰੇ ਸਿਆਣੇ ਹੋ, ਮੈਂ ਰੋਜ਼ ਵੀਡੀਓਜ਼ ਸੁਣਦੀ ਰਹੀ ਹਾਂ, ਕੋਈ ਬੱਚਿਆਂ ਬਾਰੇ ਹੁੰਦੀ ਹੈ ਬੱਚਿਆਂ ਨੂੰ ਸਿਖਾਓ, ਬੱਚੇ ਸਾਰੇ ਜਾਣਦੇ ਹੈ, ਬੱਚਿਆਂ ਨੂੰ ਸਭ ਕੁਛ ਪਤਾ ਹੈ, ਅੱਜ ਕੱਲ੍ਹ ਦੇ ਬੱਚੇ ਸਾਡੇ ਤੋਂ ਜ਼ਿਆਦਾ ਸਿਆਣੇ ਹੈ, ਫਿਰ ਦੇਣੀ ਸਾਡਾ ਫਰਜ਼ ਹੈ, ਚੰਗੇ ਬੁਰੇ ਦੀ ਪਹਿਚਾਣ ਕਰਾਉਣੀ ਸਾਡਾ ਫਰਜ਼ ਬਣਦਾ, ਪਰ ਬੱਚੇ ਬਹੁਤ ਸਿਆਣੇ ਅਤੇ ਵਧੀਆ ਨੇ। ਬਾਕੀ ਵੱਡਿਆਂ ਨਾਲ ਅਸੀਂ ਰਿਸ਼ਤੇ ਕਿਵੇਂ ਰੱਖਣੇ ਹੈ ਉਹ ਵੀ ਤੁਹਾਨੂੰ ਪਤਾ ਹੈ, ਬਰਾਬਰਦਿਆਂ ਨਾਲ ਕਿਵੇਂ ਰੱਖਣੇ ਹੈ, ਇਹਨਾਂ ਦੀ ਮੈਂ ਸੁੰਦਰ ਲਿਖਾਈ 'ਤੇ ਵੀ ਦੇਖ ਰਹੀ ਸੀਗੀ, ਬਹੁਤ ਗੁਣੀ ਵਿਦਵਾਨਾਂ ਨੇ ਇੱਥੇ ਆਪਣੇ ਲਾਈਵ ਹੋ ਕੇ ਬਹੁਤ ਚੰਗੀਆਂ ਗੱਲਾਂ ਕੀਤੀਆਂ, ਮੈਂ ਤਕਰੀਬਨ ਸੁਣਦੀ ਰਹੀ ਹਾਂ, ਬੜਾ ਕੁਛ ਉਹਨਾਂ 'ਚ ਗ੍ਰਹਿਣ ਕੀਤਾ ਜੋ ਕਿ ਬੰਦਾ ਪੂਰਨ ਤਾਂ ਕਿਤੇ ਵੀ ਨਹੀਂ, ਸਭ 'ਚ ਕੋਈ ਕਮੀ ਹੈ, ਦੋਸਤਾਂ ਨੂੰ ਵੀ ਅਸੀਂ ਉਹਦੇ ਗੁਣਾਂ ਅਤੇ ਕਮੀਆਂ ਦੇ ਨਾਲ ਹੀ ਐਕਸੈਪਟ ਕਰਨਾ, ਪੂਰਨ ਤਾਂ ਕੋਈ ਵੀ ਨਹੀਂ, ਅਸੀਂ ਜੇ ਕਮੀਆਂ ਹੀ ਕੱਢਣ ਲੱਗ ਜਾਈਏ ਫਿਰ ਤਾਂ ਸਾਡਾ ਗੁਜ਼ਾਰਾ ਨਹੀਂ, ਮੈਂ ਕੋਈ ਫਰਿਸ਼ਤਾ ਤਾਂ ਨਹੀਂ, ਮੈਂ ਵੀ ਮਨੁੱਖ ਹਾਂ, ਮੇਰੇ 'ਚ ਬੜੀ
ਕਮੀਆਂ ਇਹਨਾਂ ਨੂੰ ਪਤਾ ਹੋਏਗਾ, ਉਹਨਾਂ ਤੋਂ ਪੁੱਛ ਕੇ ਦੇਖ ਲਓ ਕਿੰਨੀਆਂ ਕਿੱਡਾ ਦੋਸਤਾਂ ਨੂੰ ਮਿੱਤਰਾਂ ਨੂੰ ਜਿਹੜਾ ਪੋਸਟ ਹੈ ਲਾਈਕ ਨਹੀਂ ਕਰਦੀ, ਖਿੱਚੋਤਾਣ ਵੀ ਹੁੰਦੀ ਹੈ। ਮੈਂ ਉੱਥੋਂ ਦੇ ਮੁਸ਼ਾਇਰੇ ਅਟੈਂਡ ਕੀਤੇ ਪਾਕਿਸਤਾਨ, ਤੁਸੀਂ ਕਹੋਗੇ ਫਿਰ, ਪਰ ਜਿਹੜੇ ਗੁਣ ਹੈ ਅਸੀਂ ਗ੍ਰਹਿਣ ਕਰ ਲੈਣੇ ਚਾਹੀਦੇ ਹਾਂ, ਸਾਨੂੰ ਅਪਣਾ ਲੈਣੇ ਚਾਹੀਦੇ ਆ। ਦਾਤ ਦੇਣ ਦਾ ਉਹਨਾਂ ਦਾ ਕਮਾਲ। ਗੱਲਾਂ ਕਰਨੀਆਂ ਸੀਗੀਆਂ, ਤੁਹਾਨੂੰ ਚੰਗੀਆਂ ਲੱਗੀਆਂ ਹੋਣੀਆਂ ਮੈਂ ਉਮੀਦ ਕਰਦੀ ਹਾਂ, ਜੇ ਨਹੀਂ ਵੀ ਲੱਗੀਆਂ ਘੂਰ ਕੇ ਲਗਵਾ ਲੂੰਗੀ। ਜੇ ਸ਼ਗੂਫਿਆਂ ਦੀ ਤੁਸੀਂ ਮੈਨੂੰ ਬੇਬੇ ਕਹਿੰਦੇ ਹੋ, ਜੇ ਰਾਣੀ ਕਹਿੰਦੇ ਹੋ, ਮੈਨੂੰ ਉਹ ਵੀ ਆਉਂਦਾ ਹੈ, ਨਹੀਂ ਤਾਂ ਮੈਂ ਸ਼ਗੂਫਾ ਬਣਾ ਕੇ ਪਾ ਦਾਂਗੀ ਕਿ ਦੇਖੋ ਭਾਈ ਮੈਂ ਅੱਧਾ ਘੰਟਾ ਬੋਲੀ ਹੈ, ਮੇਰੇ ਬੱਚਿਆਂ ਨੇ ਪਸੰਦ ਹੀ ਨਹੀਂ ਕੀਤਾ, ਅਗਲੀ ਵਾਰੀ ਤੁਹਾਡੇ ਨਾਲ ਤਾਂ ਮੈਂ ਸ਼ਗੂਫਾ ਪਾਊਂਗੀ। ਬਾਕੀ ਪਾਕਿਸਤਾਨੀ ਦੋਸਤਾਂ ਦੀ, ਇੱਥੋਂ ਦੇ ਦੋਸਤਾਂ ਦੀ, ਮਿੱਤਰਾਂ ਦੀ, ਇਹ ਲੋਕਧਾਰਾ ਪਰਿਵਾਰ ਦੀ ਮੈਂ ਬੇਹੱਦ ਸ਼ੁਕਰਗੁਜ਼ਾਰ ਹਾਂ ਜਿਸ ਨੇ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਮੈਨੂੰ ਪਹਿਲਾਂ ਵੀ ਕਿਹਾ ਸੀ ਪਰ ਮੈਨੂੰ ਲਾਈਵ ਹੋਣਾ ਹੀ ਨਹੀਂ ਸੀ ਆਉਂਦਾ, ਤੁਸੀਂ ਮੰਨੋਗੇ ਮੈਨੂੰ ਨਹੀਂ ਸੀ ਆਉਂਦਾ, ਮੈਂ ਇੰਟਰਵਿਊ ਦੇ ਸਕਦੀ ਹਾਂ, ਤੁਸੀਂ ਸਵਾਲ ਕਰੋ ਉਹਦਾ ਜਵਾਬ ਮੈਂ ਬੜਾ ਵਧੀਆ ਦੇ ਦੂੰ। ਪਰ ਜੇ ਮੈਨੂੰ ਕਹੋ ਕਿ ਤੂੰ ਬੋਲ ਬੀਬੀ ਫਿਰ ਲਾਈਵ ਹੋ ਕੇ, ਮੈਂ ਕੋਸ਼ਿਸ਼ ਕੀਤੀ ਇੱਥੇ ਬੈਠ ਕੇ ਨਾ ਵੀ ਲਾਈਵ ਹੋਵਾਂ, ਟਰਾਈ ਕੀਤੀ, ਮੈਨੂੰ ਤਾਂ ਆਹ ਮੇਰਾ ਸ਼ਕਲ ਨਾ ਦਿਖੇ, ਮੈਨੂੰ ਕੈਮਰਾ ਔਨ ਹੋ ਗਿਆ, ਤੁਹਾਡੇ ਵੱਲੋਂ ਦਿਖੀ ਜਾਣ, ਮਤਲਬ ਮੇਰੇ ਘਰ ਦੀਆਂ ਹੀ ਚੀਜ਼ਾਂ। ਫਿਰ ਮੇਰੀ ਨੂੰਹ ਰਾਣੀ ਨੇ ਮੈਨੂੰ ਸਿਖਾਇਆ, ਉਹ ਕਹਿੰਦੇ ਨਾ ਅਕਲ ਦੀ ਗੱਲ ਤਾਂ ਬੱਚੇ ਤੋਂ ਵੀ ਸਿੱਖ ਲੈਣੀ ਚਾਹੀਦੀ ਹੈ, ਬਹੁਤ ਗੱਲਾਂ ਮੇਰੀਆਂ ਮੇਰਾ ਪੋਤਾ ਮੈਨੂੰ ਸਿਖਾਉਂਦਾ ਕਿ ਟੈਕਨੀਕਲੀ ਅਸੀਂ ਦੇਖੋ ਜ਼ੀਰੋ ਹਾਂ, ਸਾਡੇ ਇੱਕ ਜਨਰੇਸ਼ਨ ਗੈਪ ਸਾਡੇ ਬੱਚਿਆਂ ਨਾਲੋਂ ਹੈ ਹੀ ਹੈ, ਇਹ ਮੰਨ ਲੈਣਾ ਚਾਹੀਦਾ। ਅਸੀਂ ਉਹਨਾਂ ਤੋਂ ਸਿੱਖਦੇ ਹਾਂ, ਜਿਵੇਂ ਸਾਡੇ ਬਜ਼ੁਰਗ, ਅਸੀਂ ਉਹਨਾਂ ਨੂੰ ਕਹਿੰਦੇ ਸੀ ਤੁਹਾਨੂੰ ਨਹੀਂ ਪਤਾ ਅਸੀਂ ਨਵੇਂ ਜ਼ਮਾਨੇ ਦੇ ਹਾਂ, ਇੱਦਾਂ ਅਸੀਂ ਆਪਣੇ ਬੱਚਿਆਂ ਨਾਲ ਤਾਂ ਦੋ ਤਿੰਨ ਪੀੜ੍ਹੀਆਂ ਅੱਗੇ ਦਾ ਗੈਪ ਪੈ ਗਿਆ। ਹੁਣ ਤਾਂ ਨਵੀਂ ਟੈਕਨੋਲੋਜੀ ਹੈ, ਬੱਚਿਆਂ ਨੇ ਆ ਗਰੁੱਪ ਬਣਾ ਤੀ ਮੇਰੀ ਫੇਸਬੁੱਕ ਅਕਾਊਂਟ, ਮੈਂ ਤੁਹਾਡੇ ਰੂਬਰੂ ਹੋ ਰਹੀ ਹਾਂ, ਗਰੁੱਪ ਦੇ ਵਿੱਚ ਮੈਨੂੰ ਵੀਰ ਜੀ ਨੇ ਸ਼ਾਮਿਲ ਕਰ ਲਿਆ, ਮੇਰੇ ਲਈ ਮਾਣ ਦੀ ਗੱਲ ਹੈ, ਮੈਨੂੰ ਤੁਹਾਡੇ ਵਰਗੇ ਬੱਚਿਆਂ ਨਾਲ, ਭਰਾਵਾਂ ਨਾਲ, ਭੈਣਾਂ ਨਾਲ ਮਿਲਣ ਦਾ ਮੌਕਾ ਮਿਲਿਆ, ਇਸ ਤੋਂ ਵੱਧ ਹੋਰ ਮੇਰੇ ਲਈ ਖੁਸ਼ੀ ਦੀ ਕੀ ਗੱਲ ਹੈ। ਮੇਰੀ ਪਹਿਚਾਣ ਲੋਕਧਾਰਾ ਗਰੁੱਪ ਕਰਕੇ ਹੈ, ਬਾਕੀ ਇਸੇ ਕਰਕੇ ਹੈ, ਇਹ ਨਹੀਂ ਹੈ ਵੀ ਮੈਂ ਇਹਨਾਂ ਨੂੰ ਕਹਿ ਰਹੀ ਹਾਂ, ਬਾਕੀ ਮੈਨੂੰ ਇਹਨਾਂ ਨੇ ਇੰਨਾ ਮਾਣ ਸਨਮਾਨ ਦਿੱਤਾ ਕਿ ਮੈਂ ਇਹਨਾਂ ਦੀ ਵੀ ਸ਼ੁਕਰਗੁਜ਼ਾਰ ਹਾਂ, ਤੁਹਾਡੀ ਵੀ ਮੈਨੂੰ ਇੰਨੀ ਦੇਰ ਝੱਲਣ ਲਈ, ਅਤੇ ਹੋਰ ਬਸ ਮੈਂ ਹੋਰ ਕੀ ਕਹਿ ਸਕਦੀ ਹਾਂ, ਇਹੀ ਗੱਲਾਂ ਮੈਂ ਕਰਨੀਆਂ ਸੀਗੀਆਂ। ਤੁਹਾਡੇ ਰੂਬਰੂ ਹੋਣਾ ਮੈਂ ਧੰਨਵਾਦ ਕਰਦੀ ਹਾਂ, ਤੁਹਾਨੂੰ ਢੇਰ ਸਾਰਾ ਪਿਆਰ ਅਤੇ ਦੁਆਵਾਂ, ਫਿਰ ਮਿਲਣ ਦੀ ਉਮੀਦ ਨਾਲ ਤੁਹਾਤੋਂ ਵਿਦਾ ਲੈਂਦੀ ਹਾਂ। ਬਹੁਤ ਪਿਆਰ, ਜੇ ਮੇਰੀ ਗੱਲ ਸੁਣ ਰਹੇ ਹੋ, ਜਿਵੇਂ ਅਸੀਂ ਚਾਹੁੰਦੇ ਹਾਂ ਵੀ ਸਾਡੇ ਖਾਨਦਾਨ ਦੀ ਫੁਲਵਾੜੀ ਮਹਿ ਕੇ ਦੂਰ ਦੂਰ ਤੱਕ ਸਾਡੇ ਖਾਨਦਾਨ ਦੇ ਮੈਂਬਰ ਆਪਣੀ ਖੁਸ਼ਬੂ ਫੈਲਾਉਣ, ਇੱਦਾਂ ਹੀ ਮੈਂ ਚਾਹੁੰਦੀ ਹਾਂ ਲੋਕਧਾਰਾ ਪਰਿਵਾਰ ਦੀ ਵੀ ਫੁਲਵਾੜੀ ਮਹਿ ਕੇ ਦੂਰ ਦੂਰ ਤੱਕ ਇਹਦੀਆਂ ਸ਼ਾਖਾਵਾਂ ਹੋਣ, ਇਸ ਦਾ ਮਹਿਕ ਜਾਏ, ਵਧੇ ਅਤੇ ਫੁੱਲੇ। ਧੰਨਵਾਦ।